जी सत श्रीकाल जी न्यू 26 देखने का स्वागत करते हैं। न्यू 26 तो होटल उधर अज कड़े पिंड ललेड़ी दे विच जिते कि अज हैगा लोहड़ी का त्यौहार, जिते कि लोहड़ी के त्यौहार के मौके पर जिहड़े काले कानून ने उन्होंने पाड़न अपने साड़न लगे ने। अज रिओड़ियां नहीं उहदे वरतियां जा रही कि रिओड़ियां जिदा कि मूंगफली होंदी आ उन्नी वरती उन्होंने गलबात करते उन्हें। हाँ जी अज पिंड ललेड़ी खड़े हैं जिते कि लोहड़ी का त्यौहार है। अच्छे लोहड़ी के त्यौहार के मौके पर मूंगफली कहने रिओड़ियां पाई जा रही हैं। ਜੋੜੀਆਂ ਨਹੀਂ ਪਈਆਂ ਗਈ ਇੱਥੇ ਅੱਜ ਕਾਲੇ ਕਾਨੂੰਨ ਜਿਹੜੇ ਮੋਦੀ ਨੇ ਥੋਪੇ ਨੇ ਉਹ ਜੋ ਪਾਏ ਗਏ ਨੇ ਆਪਾਂ ਗੱਲਬਾਤ ਕਰਦੇ ਹਾਂ। ਅੱਜ ਸਰ ਜੀ ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ। ਤੁਹਾਡਾ ਬੂਟਾ ਲੱਗਾ ਜੀ ਤੁਸੀਂ ਇੱਥੇ ਆਏ ਅਤੇ ਸਾਡਾ ਇਹ ਪ੍ਰੋਗਰਾਮ ਕਵਰ ਕੀਤਾ ਅਤੇ ਬਹੁਤ ਹੀ ਬੜੀ ਤਰਾਸਦੀ ਹੈ ਸਾਡੇ ਦੇਸ਼ ਦੇ ਵਿੱਚ। ਕਦੇ ਵੀ ਇੰਨਾ ਸੰਘਰਸ਼ ਇੰਨਾ ਲੰਬਾ ਨਹੀਂ ਚੱਲਿਆ ਜੋ ਕਿ ਕਿਸਾਨ ਮਜ਼ਦੂਰ ਇੱਦਾਂ ਇਕੱਠੇ ਹੋ ਕੇ ਜਿਹਨਾਂ ਨੇ ਦਿੱਲੀ ਦੇ ਵਿੱਚ ਇਹਨੇ ਪੌਣੇ ਦੋ ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ ਪੰਜਾਬਾਂ ਦਿਨਾਂ 'ਚ ਜਮ੍ਹਾਂ ਅਤੇ ਸਾਡੇ ਕਿਸਾਨ ਮਜ਼ਦੂਰ ਉੱਥੇ ਧਰਨੇ 'ਤੇ ਬੈਠੇ ਰਹੇ ਨੇ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੇ ਕੰਨਾਂ 'ਤੇ ਕੋਈ ਜ਼ੋਰ ਨਹੀਂ ਰਹਿ ਗਿਆ। ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਅਤੇ ਬਹੁਤ ਹੀ ਮਾੜੀ ਗੱਲ ਹੈ। ਮੰਦ ਭਾਈ ਬੱਚਾ ਦਾ ਘਰ ਦੇ ਵਿੱਚ ਯੋਗਦਾਨ ਰਿਹਾ ਹੈ ਔਰ ਵੀ ਪਹਿਲਾਂ ਤੋਂ ਹੀ ਟਰਾਲੀਆਂ ਭਰ ਕੇ ਸਾਡੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਉੱਥੇ ਧਰਨੇ 'ਤੇ ਬੈਠੇ ਹੋਏ ਨੇ ਔਰ ਸੇਵਾ ਨਿਭਾ ਰਹੇ ਨੇ ਔਰ ਸੰਘਰਸ਼ ਕਰ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਲੋਹੜੀ ਮਨਾਉਣ ਦੀ ਬਜਾਏ ਅੱਜ ਇੱਥੇ ਕਾਲੇ ਕਾਨੂੰਨਾਂ ਨੂੰ ਫੂਕ ਕੇ ਲੋਹੜੀ ਮਨਾਈ ਹੈ। ਸੋ ਸਾਰੇ ਹੀ ਨਗਰ ਨਿਵਾਸੀ ਇੱਥੇ ਇਕੱਠੇ ਹੋਏ ਨੇ ਔਰ ਸਾਰੇ ਹੀ ਇਸ 'ਤੇ ਬਹੁਤ ਬੁਰੀ ਮਜ਼ਬੂਤੀ ਨਾਲ ਇਹਦਾ ਵਿਰੋਧ ਕਰ ਰਹੇ ਨੇ ਇਹਨਾਂ ਕਾਨੂੰਨਾਂ ਦਾ। ਸੋ ਤੁਸੀਂ ਦੇਖਿਆ ਅੱਜ ਸਾਰੇ ਕਾਨੂੰਨ ਪਾੜ ਕੇ ਅਸੀਂ ਲੋਹੜੀ ਜਲਾਈ ਹੈ। ਸੋ ਸਰਕਾਰ ਨੂੰ ਬੇਨਤੀ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਹ ਕਾਲੇ ਕਾਨੂੰਨ ਵਾਪਸ ਲਏ ਜਾਣ ਅਤੇ ਸਾਨੂੰ ਰਾਹਤ ਦੀ ਸਾਹ ਆ। ਸਾਰੀ ਉਮਰ ਮੰਡੀਆਂ ਦੇ ਵਿੱਚ ਸੁੱਤਾ ਜਨਤਾ ਸਾਡੀ ਜਿਉਂਦੀ ਹੈ, ਮੋਦੀ ਦਾ ਕੱਫਣ ਸਿਉਂਦੀ। ਹਾਂਜੀ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿਉਂਕਿ ਤੁਹਾਡੇ ਜ਼ਰੀਏ ਆਪਣੀ ਆਵਾਜ਼ ਜਿਹੜੀ ਲੋਕ ਤੱਕ ਪਹੁੰਚਦੀ ਹੈ। ਪਰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਜੀ ਆਪਣੇ ਸਮਾਜ ਦੇ ਵਿੱਚ ਵੀ ਆਪਣੇ ਜੋ ਅੰਦੋਲਨ ਚੱਲ ਰਿਹਾ ਉਹਦੇ ਵਿੱਚ ਸਿਆਸਤਾਂ ਤਾਂ ਹੋ ਰਹੀਆਂ ਨੇ ਪਰ ਜਿਹੜੀਆਂ 5-6 ਖੁਦਕੁਸ਼ੀਆਂ ਹੋਈਆਂ ਨੇ ਉਹਨਾਂ ਬਾਰੇ ਮੈਂ ਕਹਿਣਾ ਚਾਹੁੰਦਾ ਬਸ ਵੀ ਉਹ ਉਹਨਾਂ ਨੂੰ ਆਪਾਂ ਫੋਲੋ ਨਾ ਕਰੀਏ ਕਿਉਂਕਿ ਆਪਣੇ ਧਰਮ ਦੇ ਵਿੱਚ ਜਾਂ ਆਪਣੇ ਕਿਸੇ ਵਿੱਚ ਇਹ ਚੀਜ਼ ਨਹੀਂ ਸਿਖਾਈ ਜਾਂਦੀ ਵੀ ਆਪਾਂ ਨੇ ਮਰਨਾ ਮਤਲਬ ਖੁਦਕੁਸ਼ੀ ਕਰਨੀ। ਜਿਹੜੀ ਖੁਦਕੁਸ਼ੀ ਆ ਉਹ ਬੁੱਧਤਲੀ ਦਾ ਸਮੂਹ ਆ। ਉਸ ਲਈ ਮੈਂ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਹੀ ਕਹਿਣਾ ਚਾਹੁੰਦਾ ਵੀ ਉਹਨਾਂ ਚੀਜ਼ਾਂ ਨੂੰ ਨਾ ਦੇਖਿਆ ਆਪਾਂ ਜਿਹਨੂੰ ਕੋਈ ਇਹੋ ਜਿਹੀ ਇੱਛਾ ਆਉਂਦੀ ਵੀ ਆ ਖੁਦਕੁਸ਼ੀ ਕਰਨ ਦੀ ਉਹ ਜਾ ਕੇ ਉੱਥੇ ਭੁੱਖੜ ਦਲ ਦੇ ਬੈਠੇ ਦਿੱਲੀ ਧਰਨੇ 'ਤੇ। ਠੀਕ ਆ ਜੀ ਮਤਲਬ ਕੁਛ ਜੇ ਮਰਨਾ ਵੀ ਹੈਗਾ ਉਸ ਕਰਕੇ ਮਰੋ ਮਤਲਬ ਇਹ ਆਪਾਂ ਇਹੀ ਕਹਿਣਾ ਚਾਹੁੰਦੇ। ਜਿੱਦਾਂ ਕਿ ਉੱਥੇ ਉਹਨੇ ਕਈਆਂ ਨੇ ਆਪਣੇ ਕੋਈ ਖਾ ਕੇ ਜਿਹੜੇ ਡੈਥ ਹੋਈ ਉਹਨਾਂ ਦੀ ਉਹਨਾਂ ਬਾਰੇ ਕਹਿ ਰਹੇ ਸੀ। ਹਾਂਜੀ ਹਾਂਜੀ ਉਹਨਾਂ ਬਾਰੇ ਮਤਲਬ ਖੁਦਕੁਸ਼ੀ ਕਰਨਾ ਆਪਣੇ ਨਾ ਧਰਮ ਦੇ ਵਿੱਚ ਨਾ ਆਪਣੇ ਸਮਾਜ ਦੇ ਵਿੱਚ ਮਤਲਬ ਬੁਜ਼ਤਲਾ ਮੰਨੀ ਜਾਂਦੀ ਹੈ। ਉਹ ਕੰਮ ਆਪਾਂ ਕਰਨਾ ਨਹੀਂ ਨਾ ਕਿ ਆ ਉਹ ਤੋਂ ਗਾਹਾਂ ਜਿਹੜਾ ਸਮਾਂ ਆ ਰਿਹਾ ਉਹਦੇ ਵਿੱਚ ਨਾ ਉਹ ਆਪਾਂ ਉਹ ਚੀਜ਼ ਨੂੰ ਫੋਲੋ ਕਰੀਏ। ਹਾਂ ਆਪਾਂ ਲੜਨੇ ਨਾਲ ਲੜ ਕੇ ਮਰੋ ਬੁਜ਼ਤਲੀ ਨਾਲ ਨਹੀਂ ਮਰਨਾ। ਖੁਦਕੁਸ਼ੀ ਨਾ ਕਰੋ ਨਾ ਉਹ ਚੀਜ਼ਾਂ ਨੂੰ ਦੇਖੋ ਵੀ ਇੰਨੇ ਅਗਰ ਪਹਿਲਾਂ ਮਰ ਕੇ ਜਾਣੇ ਬੁੱਝੀ ਦੀ ਵੀ ਆਪਣੇ ਕੋਲ ਆਹ ਦੇਖ ਸਕਦੇ ਹੋ ਆਪਣੇ ਜਵਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਜਿੱਦਾਂ ਕਿ ਕਹਿ ਰਹੇ ਉੱਥੇ ਖੁਦਕੁਸ਼ੀਆਂ ਕਰ ਰਹੇ ਨੇ ਆਪਣੇ ਜਵਾਨ ਜਿਹੜੇ ਕਿਸਾਨ ਉੱਥੇ ਬੈਠੇ ਨੇ। ਖੁਦਕੁਸ਼ੀ ਨਹੀਂ ਕਰਨੀ ਚਾਹੀਦੀ ਕਿ ਉਹਨਾਂ ਨੂੰ ਹੌਸਲਾ ਰੱਖਣਾ ਚਾਹੀਦਾ ਕਿ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਉੱਥੇ ਆ ਰਹੀਆਂ ਨੇ ਕਿੰਨਾ ਉਤਸ਼ਾਹ ਆਪਣੇ ਪਾਰਟੀ ਦਾ ਪਲੇਅਰ ਆ। ਸਾਡੇ ਨਾਲ ਮੌਜੂਦ ਆ ਸੁਖਮਨ। ਹਾਂਜੀ ਸੁਖਮਨ ਜੀ ਜਿੱਦਾਂ ਕਿ ਕਿਸਾਨੀ ਸੰਘਰਸ਼ ਸਿਖਰਾਂ 'ਤੇ ਪਹੁੰਚੇ ਹੋਏ ਆ। ਹਾਂਜੀ ਹਾਂਜੀ ਬਹੁਤ ਸਿਖਰਾਂ 'ਤੇ ਪਹੁੰਚਿਆ ਹੋਇਆ ਜੀ। ਅਸੀਂ ਵੀ ਜਾ ਕੇ ਆਏ ਹਾਂ ਹਫ਼ਤਾ ਪਿਛਲੇ ਹਾਂ ਦੇਖਣ ਜਾ ਰਹੇ ਹਾਂ ਪਹਿਲਾਂ ਵੀ ਜਾ ਕੇ ਆਏ ਹਾਂ। ਮੇਰੇ ਤਾਂ ਵੱਧ ਤੋਂ ਵੱਧ ਇਹੀ ਅਪੀਲ ਆ ਜੀ ਜਿੱਦਾਂ ਮੈਂ ਘੁਮਾਰ ਬਰਾਦਰੀ ਨਾਲ ਸੰਬੰਧ ਰੱਖਦਾ ਜ਼ਮੀਨ ਹੈ ਨਹੀਂ ਪਰ ਜ਼ਮੀਰ ਹੈਗਾ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਨਾ ਜਾ ਕੇ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਇਹ
ਉੱਥੇ ਆਪਾਂ ਠੰਡ ਦੇ ਵਿੱਚ ਮਰ ਰਹੇ ਨੇ ਬਜ਼ੁਰਗ ਬੱਚੇ ਆਪਣੇ ਜੋ ਵੀ ਨੇ ਤਾਂ ਜੋ ਉਹਨਾਂ ਨੂੰ ਜਿਤਾ ਕੇ ਲੈ ਕੇ ਆਈਏ ਸਭ ਨੂੰ ਜਾ ਕੇ। ਹਾਂਜੀ ਜਿੱਦਾਂ ਕਿ ਹੁਣ ਮੂਹਰੇ 26 ਜਨਵਰੀ ਆਈ 26 ਜਨਵਰੀ ਵਾਲੇ ਉੱਤੇ ਆਪਾਂ ਗੱਲ ਕਰਦੇ ਹਾਂ। ਹਾਂਜੀ ਸਰ ਜੀ ਜਿੱਦਾਂ ਕਿ 26 ਜਨਵਰੀ ਮੂਹਰੇ ਆ ਰਹੀ ਹੈ ਜਿਹੜਾ 26 ਜਨਵਰੀ ਨੂੰ ਵੀ ਸਾਡੇ ਨਗਰ ਤੋਂ ਜਲਹੇੜੇ ਵਿੱਚੋਂ ਬਹੁਤ ਬੜਾ ਯੋਗਦਾਨ ਅਸੀਂ ਪਹੁੰਚਾ ਰਹੇ ਹਾਂ ਅਤੇ 5 ਟਰੈਕਟਰ ਸਾਡੇ ਜਲਦੀ ਹੀ ਦਿੱਲੀ ਲਈ ਰਵਾਨਾ ਹੋਣਗੇ ਜਿਹੜੇ ਕਿ 26 ਜਨਵਰੀ ਦੀ ਪਰੇਡ ਦੇ ਵਿੱਚ ਹਿੱਸਾ ਲੈਣਗੇ। ਉਸ ਦੇ ਵਿੱਚ ਹੋਰ ਟਰੈਕਟਰ ਸਾਡੇ ਤਿਆਰ ਨੇ ਅਤੇ ਉਹ ਤਿਆਰ ਹੋ ਕੇ ਨਾਲ ਸੰਗਤ ਦੇ ਨਾਲ ਜੁਝਾਰੂਆਂ ਦੇ ਨਾਲ ਦਿੱਲੀ ਪਹੁੰਚਣਗੇ। 26 ਜਨਵਰੀ ਤੋਂ ਪਹਿਲਾਂ ਪਹੁੰਚ ਜਾਣਗੇ ਤਾਂ ਕਿ ਉਹ ਪਰੇਡ ਦੇ ਵਿੱਚ ਹਿੱਸਾ ਲੈ ਸਕਣ ਔਰ ਅਸੀਂ ਸੰਘਰਸ਼ ਕਰਾਂਗੇ ਪੂਰੀ ਤਰ੍ਹਾਂ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਲਏਗਾ। ਹਾਂਜੀ ਉਹ ਸਾਡੇ ਨਾਲ ਵੀਰ ਜੀ ਮੌਜੂਦ ਹੈ। ਹਾਂਜੀ ਵੀਰ ਜੀ ਜਿੱਦਾਂ ਕਿ ਹੁਣ ਅੱਜ ਕੱਲ੍ਹ ਉਤਸ਼ਾਹ ਸਾਰੇ ਪਹਿਲਾਂ ਕਹਿੰਦੇ ਗੱਲਾਂ ਮਸਲਾ ਪੰਜਾਬ ਦਾ ਕਿਉਂਕਿ ਪੰਜਾਬ ਦਾ ਮਸਲ ਨੇ ਇਹ ਵਿੱਚ ਹਰਿਆਣਾ ਵੀ ਜੁੜ ਕੇ ਵੱਖ ਵੱਖ ਸਟੇਟਾਂ ਵੀ ਸਾਰੀਆਂ ਬਣ ਗਈਆਂ ਨੇ ਦਿੱਲੀ ਦੇ ਵਿੱਚ। ਮੈਂ ਪਹਿਲਾਂ ਤੁਹਾਡੀ ਚੈਨਲ ਨੂੰ ਧੰਨਵਾਦ ਕਰਦਾ ਇੱਥੇ ਆਉਣ ਲਈ ਸਾਡੇ ਲਹਿਰੀ ਵਾਲੇ ਸਭ ਨੂੰ ਧੰਨਵਾਦ ਕਰਦਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਕਾਲੇ ਚਲੋ ਕਿਸਾਨੀ ਮਾਰੂ ਨੇ ਅਤੇ ਇਸ ਲਈ ਸਾਨੂੰ ਸਾਰੇ ਨੌਜਵਾਨ ਸਾਰੇ ਹਰੇਕ ਵਰਗ ਨੂੰ ਸਾਨੂੰ ਇਸ ਦੇ ਨਾਲ ਜੁੜ ਕੇ ਉੱਥੇ ਸਾਥ ਦੇਣਾ ਚਾਹੀਦਾ ਅਤੇ ਸਾਨੂੰ ਕਿਸਾਨਾਂ ਨੂੰ ਬਚਾਉਣਾ ਚਾਹੀਦਾ ਇਸ ਮਗਰ ਲਾ ਅਤੇ ਪਤਾ ਹੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਇੱਥੇ ਪਹੁੰਚਿਆ। ਮੈਂ ਗੁੜੀ ਕਾਲੇ ਰਾਓ ਇੱਥੇ ਆਉਣ 'ਤੇ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ 26 ਜਨਵਰੀ ਨੂੰ ਦਿੱਲੀ ਪਰ ਦੇਖੇ ਜਾ ਕੇ ਅੰਬਲਾ ਮਾਰਨਾ ਅਤੇ ਆਪਾਂ ਇੱਕ ਨੂੰ ਵਾਪਸ ਲੈ ਕੇ ਮੋਦੀ ਸਰਕਾਰ ਦੀ ਹੈ ਕਿਤੇ। ਹਾਂਜੀ ਬੱਗਾ ਜੀ ਜਿੱਦਾਂ ਕਿ ਹੁਣ ਕਿਸਾਨੀ ਸੰਘਰਸ਼ ਆਪਣੇ ਸਿਖਰਾਂ 'ਤੇ ਪਹੁੰਚੇ ਹੋਏ ਆ। ਹਾਂਜੀ ਜਿਹੜੇ ਇਹ ਕਾਨੂੰਨ ਬਣਾਏ ਨੇ 3 ਕਾਨੂੰਨ ਮੋਦੀ ਨੇ ਬਣਾਏ ਨੇ ਜਿਹੜੇ ਗਲਤ ਬਣਾਏ ਨੇ ਇਹ ਬਿਲਕੁਲ ਕਿਸਾਨਾਂ ਦੇ ਹੱਕ ਵਿੱਚ ਨਹੀਂ ਹੈਗੇ। ਇਹਨੂੰ ਚਾਹੀਦਾ ਜਲਦੀ ਤੋਂ ਜਲਦੀ ਰੱਦ ਕਰੇ। ਕਿਸਾਨਾਂ ਨੂੰ ਬਹੁਤ ਟਾਈਮ ਹੋ ਗਿਆ ਦਿੱਲੀ ਬੈਠਿਆਂ ਸੰਘਰਸ਼ ਕਰਦਿਆਂ ਨੂੰ, ਇਹਨੂੰ ਇਹ ਜਲਦੀ ਤੋਂ ਜਲਦੀ ਰੱਦ ਕਰਨੇ ਚਾਹੀਦੇ ਨੇ ਜਿਹੜੇ ਇਹਨੇ ਗਲਤ ਕਾਨੂੰਨ ਬਣਾਏ ਨੇ। ਜਿੱਦਾਂ ਕਿ ਗੋਦੀ ਮੀਡੀਆ ਬੜਾ ਕਹਿ ਰਿਹਾ ਜੇ ਕਿਹਨੂੰ ਫੰਡਿੰਗ ਕਿੱਥੋਂ ਆਉਂਦੀ ਆ ਪੰਜਾਬ ਦੇ, ਅੱਜ ਦੇ ਲੋਕ ਸਿਖਰਾਂ 'ਤੇ ਪਹੁੰਚੇ ਸੰਘਰਸ਼ ਉੱਤੇ ਕਿ ਉੱਥੇ ਜਿਹੜੇ ਜਿੱਥੇ ਕਹਿੰਦੇ ਜੀ ਆਪਣਾ ਪਾਣੀ ਮੁੱਲ ਵੇ ਕਿਤੇ ਉੱਥੇ ਅੱਜ ਗੁਰੂ ਦੇ ਲੰਗਰ ਚੱਲਦੇ ਪਏ ਨੇ। ਹਾਂਜੀ ਹਾਂਜੀ ਸਾਰਿਆਂ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੋਦੀ ਮੀਡੀਆ ਨੂੰ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਜਿਹੜਾ ਕਹਿੰਦਾ ਵੀ ਨਾ ਵੀ ਉੱਥੇ ਜਿਹੜੇ ਕਿਸਾਨ ਨੇ ਉਹੀ ਉਹਨੇ ਅਗ ਨੂੰ ਇਹ ਵੀ ਬਿੱਲ ਵਾਪਸ ਦੀ ਉਹ ਆ ਵੀ ਪਿੰਡ ਦੇ ਵਿੱਚ ਤੁਸੀਂ ਦੇਖੋ ਵੀ ਬੱਚਾ ਇਸ ਚੀਜ਼ ਤੋਂ ਹੁਣ ਸੰਘਰਸ਼ 'ਚ ਸ਼ਾਮਿਲ ਆ ਅਤੇ ਸਾਰੇ ਇਸ 'ਚ ਸਾਥ ਦੇ ਰਹੇ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਅਤੇ ਸਾਰੇ ਪੂਰਾ ਸਹਿਯੋਗ ਆ ਅਤੇ ਛੇਤੀ ਤੋਂ ਛੇਤੀ ਚਾਹੀਦਾ ਉਹਨਾਂ ਨੂੰ ਇਹ ਰੱਦ ਕਰਨੇ ਚਾਹੀਦੇ ਆ। 100 ਸਾਲ ਤੋਂ ਇਹ ਚੱਲਦਾ ਹੀ ਰਹਿਣਾ, ਇਹਦੇ ਸ਼ੱਕ ਨਾ ਕਰੋ ਕਿੱਥੋਂ ਪੈਸੇ ਆਉਂਦੇ ਆ। 10 ਮਾਂ ਦਸੌਂਦ ਕੱਢ ਕੇ ਆਪਣਾ ਭੇਜਦੇ ਨੇ ਲੋ ਜ਼ਿਮੀਂਦਾਰ ਸਾਰੇ ਅਤੇ ਬਾਕੀ ਹੋਰ ਵੀ ਨੌਕਰੀਆਂ ਕਰਨ ਵਾਲੇ ਦੁਕਾਨਦਾਰ ਸਭ ਆਪਣਾ 10 ਮਾਂ ਦਸੌਂਦ ਕੱਢ ਕੇ ਭੇਜਦੇ ਨੇ। ਇਹਦੇ ਸ਼ੱਕ ਕਰਨ ਦੀ ਲੋੜ ਨਹੀਂ, ਇਹਦਾ ਗੁਰੂ ਨਾਨਕ ਦਾ ਲੰਗਰ ਸਦਾ ਹੀ ਚੱਲਦਾ ਰਹਿਣਾ, ਸਦਾ ਹੀ ਚੱਲਦਾ ਰਹਿਣਾ। ਕੱਲ੍ਹ ਨੂੰ ਜਾਣਕਾਰੀ ਹੋ ਗਈ ਆ, ਬੜਾ ਵਧੀਆ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ। ਕੱਲ੍ਹ ਪਰਸੋਂ ਸਟਿੱਕਰ ਵੀ ਲਾ ਰਹੇ ਸੀ ਗੱਡੀਆਂ ਨੂੰ, ਕੱਲੇ ਰੋਕ ਕੇ ਸਟਿੱਕਰ ਲਗਾਏ ਕਹਿੰਦੇ, ਬੜਾ ਜਾਗਰੂਕ ਕੀਤਾ ਗਿਆ ਬਹੁਤ ਲਲਹੇੜੀ ਦੇ ਵਿੱਚ। ਉਹ ਕੈਂਸਲ ਕਰਿਆ ਗਿਆ ਜੀ 1-2 ਫਰਵਰੀ ਨੂੰ, ਅਸੀਂ ਲਲਹੇੜੀ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਰੱਖਿਆ ਹੋਇਆ ਸੀਗਾ ਜਿਸਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਸੀ, ਲੇਕਿਨ ਅਸੀਂ ਕਿਸਾਨ ਸੰਘਰਸ਼ ਨੂੰ ਦੇਖਦੇ ਹੋਏ ਜਦੋਂ ਅਸੀਂ ਦੇਖ ਰਹੇ ਹਾਂ ਕਿ ਮੋਦੀ ਕਾਰਪੋਰੇਟ ਘਰਾਣਿਆਂ ਦੀ ਹੈਲਪ ਕਰ ਰਿਹਾ ਹੈ, ਉਹਨਾਂ ਨੂੰ ਉੱਪਰ ਉਠਾਉਣ ਲਈ ਕਿਸਾਨਾਂ ਨੂੰ ਦੱਬਿਆ ਜਾ ਰਿਹਾ ਹੈ, ਕਿਸਾਨ ਬੁਰੀ ਤਰ੍ਹਾਂ ਇਫੈਕਟ ਹੋ ਰਹੇ ਨੇ ਔਰ ਕਿੰਨੇ ਲੋਕ ਉੱਥੇ ਮਰ ਵੀ ਰਹੇ ਨੇ, ਕੋਈ ਬਿਮਾਰੀ ਨਾਲ ਮਰ ਰਿਹਾ, ਕੋਈ ਸੁਸਾਈਡ ਕਰ ਰਿਹਾ, ਕੋਈ ਆਤਮ ਹੱਤਿਆ ਕਰ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਬੜਾ ਸੰਘਰਸ਼ਮਈ ਸਮਾਂ ਚੱਲ ਰਿਹਾ ਹੈ। ਮਾੜੇ ਸਮੇਂ ਨੂੰ ਦੇਖਦੇ ਹੋਏ ਅਸੀਂ ਇਹ ਟੂਰਨਾਮੈਂਟ ਹਾਲੇ ਪੋਸਟਪੋਨ ਕਰ ਦਿੱਤਾ, ਕੁਛ ਸਮੇਂ ਲਈ ਰੱਦ ਨਹੀਂ ਕੀਤਾ, ਕੁਛ ਸਮੇਂ ਲਈ ਪੋਸਟਪੋਨ ਕੀਤਾ ਹੈ। ਜਦੋਂ ਕਿ ਹਾਲਾਤ ਠੀਕ ਹੋ ਜਾਣਗੇ, ਇਹ ਕਾਲੇ ਕਾਨੂੰਨ ਰੱਦ ਹੋ ਜਾਣਗੇ, ਉਸ ਤੋਂ ਬਾਅਦ ਫਿਰ ਅਸੀਂ ਇਹ ਅਗਲੀਆਂ ਡੇਟਾਂ ਦੇ ਕੇ ਇਹ ਕੰਮ ਸ਼ੁਰੂ ਕਰਾਵਾਂਗੇ। ਜਦ ਕਹਿੰਦੇ ਆਪਣੇ ਕਿਸਾਨ ਭਰਾ ਜਿੱਤ ਕੇ ਆਉਣਗੇ, ਉਹਦੀ ਖੁਸ਼ੀ ਦੇ ਵਿੱਚ ਦੁਬਾਰਾ ਟੂਰਨਾਮੈਂਟ ਕਰਾਇਆ ਜਾਊਗਾ। ਜਦੋਂ ਇਹ ਜਿੱਤ ਹਾਸਲ ਹੋ ਜਾਏਗੀ, ਇਹ ਕਾਲੇ ਕਾਨੂੰਨ ਵਾਪਸ ਹੋ ਜਾਣਗੇ, ਫਿਰ ਅਸੀਂ ਦੁਬਾਰਾ ਟੂਰਨਾਮੈਂਟ ਕਰਾਵਾਂਗੇ ਔਰ ਖੁਸ਼ੀ ਔਰ ਉਤਸ਼ਾਹ ਦੇ ਨਾਲ ਇਹਨੂੰ ਮਨਾਵਾਂਗੇ। ਹਾਂਜੀ ਬਹੁਤ ਬਹੁਤ ਧੰਨਵਾਦ ਜੀ। ਨਿਊ 26 ਦੇਖ ਰਹੇ, ਨਿਊ 26 ਤੋਂ ਵੋਟਰ ਹੋਤੇ ਨਿਊ 26 ਖੰਨਾ। ਮੁਰਦਾ।